हाँ जी, स्वागत है जी थोड़ा सारे ना साडे यूट्यूब चैनल एग्जाम स्टडी विद जॉब अलर्ट से। सो पंजाब टेट पर मॉक टेस्ट सीरीज जी स्टार्ट करी हुई है। सो अज दूसरा दिन है, दूजा भाग आप लैके आए हैं। सो जिद्द थ्योरी और सी डी पी चाइल्ड डिवेलपमेंट एंड पैडागोजी तो ये संबंधित जेडे प्रश्न है तो प्रोवाइड करा। सारे क्वेश्चन है जेडे इंपोर्टेंट ने गे पैडागोजी के सी डी पी के भी। सो थोड़े मॉक टेस्ट है, थोड़ा रिविजन भी हो जाएगा ये तो कमेंट कर दौ तो क्वेश्चन याद भी हो जाएंगे। तो अगले प्रश्न आप स्टार्ट करते हैं। सो जो चैनल पर पहली बार विजिट कर रहे हैं तो चैनल सबसक्राइब तो बैल आइकॉन आलते प्रेस जरूर कर लियो तो जो समय सिर क्लास की अपडेट तो मिलती रहे। सो डेली 3 बजे जो क्लास का अपनी का समा हों। तो स्टार्ट करते हैं जी अगले प्रश्न। तो कल 20 प्रश्न जो तो प्रोवाइड करवाए थे अपना 20वां प्रश्न से जो वधिया अध्यापन की है ज वधिया अध्यापन जो की होंगे गुड टीचिंग तो टीचा मुखी जो होंगे वो वधिया अध्यापन जो मनिया जाता है। सो कल आप आखिरी प्रश्न करे सीगा। सो अगे आप जो स्टार्ट करांगे वो अध्यापन है। अध्यापन दे विच की कुछ जो शामिल होंगे, अध्यापन का मतलब होंगे पढ़ाना, टीचिंग, टीचिंग इनवॉल्वस अध्यापन दे विच की कुछ जो शामिल होंगे अपरोड़ व्यक्ति, परोड़ व्यक्ति, दोवें तरह के व्यक्ति या फिर इन दे विचों कोई नहीं। तो अध्यापन दे विच जो शामिल होंगे वह दोवें तरह की व्यक्ति होंगे है अपरोड़ व्यक्ति भी अते परोड़ व्यक्ति भी। तो ये अपना ऑप्शन ईडी है जिहड़ा राइट आंसर बनेगा। सो कमेंट जरूर कर दिया करो, गलत हो जाएगा कोई गल नहीं। काफ़ी सारे उम्मीदवार कल असी नोट करे सी कमेंट कर देंगे है जो तो उन्हों का आंसर जो गलत हो जाता है तो कमेंट में वो डिलीट कर देंगे है। सो इदा ना करे करो, कोई गल नहीं गलत हो जाएगा कोई गल नहीं। सो ये कोई शर्म महसूस करने वाली गल नहीं है। सो ट्राई जरूर करे करो, कमेंट डिलीट करने की जरूरत नहीं है। गलत हो जाएगा कोई गल नहीं, अगली बार सही हो जाएगा। तो इस तरह करोगे तो तुसी तुहाडे क्वेश्चन जिहड़े याद रहेंगे ही रहेंगे। तो अगला प्रश्न है अध्यापन बच्चे नूं डैश बनाउण दे विच सहायता जिहड़ी करदा है कि इस तरह का बनाउण दे विच अध्यापन यानी कि पढ़ाउणा टीचिंग, टीचिंग हैल्पस द चाइल्ड टू एक्ट। तो अध्यापन जिहड़ा बच्चे नूं डैश बनाउण दे विच सहायता करदा है सियाणा, प्रभावशाली, योग जां प्रभावशाली अते योग। तो जिहड़ा अध्यापक है टीचिंग है तो ये बच्चे जिहड़ा प्रभावशाली अते योग, प्रभावशाली भी बनाउंदा है अते योग भी बनाउंदा है, ये बनाउण दे विच सहायता जिहड़ी करदा है। तो इत्थे फिल इन द ब्लैंक्स है, तो इत्थे ये जिहड़ा तुहाडा आंसर जिहड़ा आएगा ऑप्शन सस्सा जिहड़ा अपना राइट आंसर बनेगा। अगला प्रश्न है, अगला प्रश्न है गैर रस्मी सिक्ख्या जिहड़ी शुरू हुंदी है कदों तो है जिहड़ी गैर रस्मी सिक्ख्या जिहड़ी शुरू हुंदी है। सो इनफॉर्मल एजुकेशन स्टाटस। सो आप कल भी आप रस्मी या गैर रस्मी सिक्ख्या नाल संबंधित प्रश्न करे सीगे, एक्सप्लेन भी किया सीगा कि रस्मी सिक्ख्या की हुंदी है, गैर रस्मी सिक्ख्या जिहड़ी की हुंदी है, इनफॉर्मल एजुकेशन अते नॉन फॉर्मल एजुकेशन। तो इत्थे आपां नूं प्रश्न पूछा गया कि गैर रस्मी सिक्ख्या जिहड़ी शुरू हुंदी है कदों है जिहड़ी शुरू हुंदी है, बच्चे दे स्कूल विच दाखल होण तों पहलां, बच्चे दे स्कूल विच दाखल होण तों बाद, बच्चे दे स्कूल छड्डण तों बाद, जां इन्हां विचों कोई नहीं। तो गैर रस्मी सिक्ख्या जिहड़ी इनफॉर्मल एजुकेशन है वह बच्चे दे स्कूल दे विच दाखल होण तों पहलां जिहड़ी शुरू हुंदी है, रस्मी अते गैर रस्मी सिक्ख्या। जो आपां बाहर तों सिखदे हां वह गैर रस्मी सिक्ख्या दे विच आउंदा, जिवें ओपन यूनिवर्सिटियां आ गईआं, अते जो रस्मी सिक्ख्या हुंदी उह अपने स्कूल कॉलेज आ गई। तो यह गैर रस्मी ते रस्मी सिक्ख्या दे विच अंतर है जिहड़ा हुंदा। तो इस दे हिसाब नाल गैर रस्मी सिक्ख्या जिहड़ी बच्चे दे स्कूल विच दाखल होण तों पहलां शुरू हुंदी है, ऑप्शन ऊड़ा जिहड़ा अपना राइट आंसर बनेगा। अगला प्रश्न है रस्मी सिक्ख्या जिहड़ी उह कित्थे दित्ती जांदी है। तो नाल दी नाल इस विचों निकल के क्वेश्चन आया है घर दे विच, समाज विच, स्कूल विच जां पत्र विहार विभाग दे विच। तो जिहड़ी रस्मी सिक्ख्या है फॉर्मल एजुकेशन है जिहड़ी उह स्कूल दे विच दित्ती जांदी है। सो कल भी तुहानूं इह विस्तारपूर्वक जिहड़ा दस्सिया सीगा, एक्सप्लेन कीता सीगा रस्मी सिक्ख्या ते गैर रस्मी सिक्ख्या बारे, इंग्लिश दे विच फॉर्मल नॉन फॉर्मल एजुकेशन जिहड़ा इस नूं कहा जाता है। अगर गैर रस्मी सिक्ख्या पूछा जाता है तो यह बच्चे दे स्कूल विच दाखल होने तो पहला शुरू हुंदी है, रस्मी सिक्ख्या जिहड़ी उह स्कूल दे विच। तो इहदे विच ऑप्शन ईडी है जिहड़ा अपना राइट आंसर आएगा। अगला प्रश्न है गैर रस्मी सिक्ख्या तो की भाव हुंदा है, नॉन फॉर्मल एजुकेशन मीनस
ਇਹਦਾ ਮੀਨਿੰਗ ਕੀ ਹੈ। ਗੈਰ ਯੋਜਨਾਬੰਦ ਸਿੱਖਿਆ, ਕਾਲਜ ਦੇ ਵਿੱਚ ਸਿੱਖਿਆ, ਦੂਰਵਰਤੀ ਏਜੰਸੀਆਂ ਰਾਹੀਂ ਸਿੱਖਿਆ ਜਾਂ ਯੂਨੀਵਰਸਿਟੀਆਂ ਦੇ ਵਿੱਚ ਸਿੱਖਿਆ। ਅਗਰ ਤੁਹਾਨੂੰ ਰਸਮੀ ਅਤੇ ਗੈਰ ਰਸਮੀ ਸਿੱਖਿਆ ਦਾ ਅਰਥ ਪਤਾ ਹੈ ਤਾਂ ਕੋਈ ਵੀ ਕੁਐਸਚਨ ਇਹਦੇ ਵਿੱਚੋਂ ਐਗਜ਼ਾਮ ਦੇ ਵਿੱਚ ਆ ਜਾਂਦਾ ਹੈ ਤਾਂ ਆਸਾਨੀ ਨਾਲ ਤੁਸੀਂ ਟਿੱਕ ਕਰ ਲਓਗੇ। ਅਗਰ ਧਿਆਨ ਨਾਲ ਤੁਸੀਂ ਰੀਡ ਨਹੀਂ ਕੀਤਾ, ਤੁਹਾਨੂੰ ਅਰਥ ਨਹੀਂ ਪਤਾ, ਤਾਂ ਆਪਸ਼ਨਾਂ ਦੇ ਵਿੱਚ ਕਨਫਿਊਜ਼ ਆ ਜਿਹੜਾ ਤੁਸੀਂ ਹੋਵੋਗੇ ਹੀ ਹੋਵੋਗੇ। ਸੋ ਜ਼ਰੂਰ ਜੋ ਵੀ ਕੁਐਸਚਨ ਹੈ ਤੁਹਾਨੂੰ ਅਸੀਂ ਐਕਸਪਲੇਨ ਕਰਦੇ ਹਾਂ ਤਾਂ ਧਿਆਨ ਨਾਲ ਜ਼ਰੂਰ ਸੁਣਿਆ ਕਰਿਓ। ਤਾਂ ਗੈਰ ਰਸਮੀ ਸਿੱਖਿਆ ਤੋਂ ਜਿਹੜਾ ਭਾਵ ਹੁੰਦਾ ਉਹ ਸਿੱਖਿਆ ਜਿਹੜੀ ਦੂਰਵਰਤੀ ਏਜੰਸੀਆਂ ਦੇ ਰਾਹੀਂ ਸਿੱਖਿਆ ਦਿੱਤੀ ਜਾਂਦੀ ਹੈ। ਗੈਰ ਰਸਮੀ ਯਾਨੀ ਕਿ ਸਕੂਲਾਂ ਤੋਂ ਬਾਹਰ, ਤਾਂ ਉਸਨੂੰ ਦੂਰਵਰਤੀ ਏਜੰਸੀਆਂ ਰਾਹੀਂ ਸਿੱਖਿਆ ਲੈਣਾ ਤਾਂ ਉਸਨੂੰ ਗੈਰ ਰਸਮੀ ਸਿੱਖਿਆ ਜਿਹੜਾ ਕਿਹਾ ਜਾਂਦਾ, ਇਹਦਾ ਮੀਨਿੰਗ ਹੁੰਦਾ। ਤਾਂ ਆਪਸ਼ਨ ਈਡੀ ਹੈ ਜਿਹੜਾ ਸਾਡਾ ਰਾਈਟ ਆਂਸਰ ਆਏਗਾ। ਜਾਂ ਆਪਾਂ ਕਹਿ ਸਕਦੇ ਹਾਂ ਕਿ ਓਪਨ ਯੂਨੀਵਰਸਿਟੀਆਂ ਆ ਗਈਆਂ, ਇਹ ਵੀ ਇੱਕ ਗੈਰ ਰਸਮੀ ਸਿੱਖਿਆ ਦਾ ਜਿਹੜਾ ਸਾਧਨ ਨੇ। ਅਗਲਾ ਪ੍ਰਸ਼ਨ ਹੈ, ਵਧੀਆ ਅਧਿਆਪਨ ਹੈ ਜਿਹੜਾ, ਵਧੀਆ ਪੜ੍ਹਾਉਣਾ ਹੈ ਉਹ ਵਿਕਾਸ ਕਰਦਾ, ਕਿਸ ਦਾ ਵਿਕਾਸ ਕਰਦਾ? ਰੁਚੀਆਂ ਦਾ, ਵਤੀਰੇ ਦਾ, ਵਿਅਕਤੀਤਵ ਦਾ ਜਾਂ ਰੁਝਾਨ ਦਾ? ਗੁੱਡ ਟੀਚਿੰਗ ਡਿਵੈਲਪਸ, ਵਧੀਆ ਅਧਿਆਪਨ ਹੈ ਜਿਹੜਾ ਉਹ ਵਿਅਕਤੀਤਵ ਦਾ ਵਿਕਾਸ ਕਰਦਾ, ਮਨੁੱਖ ਦੇ ਵਿਅਕਤੀਤਵ ਦਾ ਵਿਕਾਸ ਕਰਦਾ ਜਿਹੜਾ ਇੱਕ ਵਧੀਆ ਅਧਿਆਪਨ। ਤਾਂ ਆਪਸ਼ਨ ਈ ਡੀ ਹੈ ਜਿਹੜਾ ਸਾਡਾ ਰਾਈਟ ਆਂਸਰ ਆਏਗਾ। ਜਾਂ ਨੰਬਰ 3 ਜੋ ਵੀ ਐਗਜ਼ਾਮ ਦੇ ਵਿੱਚ ਪਾਏਗਾ ਜਾਂ ਏ ਬੀ ਸੀ ਡੀ ਜੋ ਵੀ ਪਾਏਗਾ, ਤਾਂ ਵਧੀਆ ਅਧਿਆਪਨ ਵਿਅਕਤੀਤਵ ਦਾ ਜਿਹੜਾ ਵਿਕਾਸ ਕਰਦਾ। ਵਿਅਕਤੀਤਵ ਨੂੰ ਆਪਾਂ ਇੰਗਲਿਸ਼ ਦੇ ਵਿੱਚ ਜਿਹੜਾ ਪਰਸਨੈਲਿਟੀ ਕਹਿੰਦੇ ਹਾਂ, ਪਰਸਨੈਲਿਟੀ ਡਿਵੈਲਪਮੈਂਟ ਅੱਗੇ ਜਿਹੜੇ ਕਨਸੈਪਟ ਹੋਣਗੇ ਤੁਸੀਂ ਪਹਿਲਾਂ ਵੀ ਪੜ੍ਹੇ ਹੋਣੇ। ਤਾਂ ਪਰਸਨੈਲਿਟੀ ਦਾ ਜਿਹੜਾ ਵਿਕਾਸ ਕਰਦਾ ਗੁੱਡ ਟੀਚਿੰਗ, ਵਧੀਆ ਅਧਿਆਪਨ, ਅਧਿਆਪਨ ਹੁੰਦਾ ਪੜ੍ਹਾਉਣਾ। ਅਗਲਾ ਪ੍ਰਸ਼ਨ ਹੈ, ਦੂਰਵਰਤੀ ਸਿੱਖਿਆ ਤੋਂ ਕੀ ਭਾਵ ਹੁੰਦਾ? ਇਹ ਵੀ ਗੈਰ ਰਸਮੀ ਰਸਮੀ ਸਿੱਖਿਆ ਦੇ ਵਿੱਚੋਂ ਨਿਕਲਿਆ ਕੁਐਸਚਨ ਹੈ, ਡੀਪਲੀ ਕੁਐਸਚਨ ਹੈ। ਇੰਗਲਿਸ਼ ਦੇ ਵਿੱਚ ਆਪਾਂ ਇਹਨੂੰ ਕਹਿੰਦੇ ਹਾਂ ਡਿਸਟੈਂਸ ਐਜੂਕੇਸ਼ਨ। ਦੂਰਵਰਤੀ ਸਿੱਖਿਆ ਤੋਂ ਕੀ ਭਾਵ ਹੁੰਦਾ? ਦੂਰੀ ਤੋਂ ਪੜ੍ਹਾਉਣਾ, ਪੱਤਰ ਵਿਹਾਰ ਰਾਹੀਂ ਅਧਿਆਪਨ, ਜਾਂ ਪੜ੍ਹਾਉਣ ਦੇ ਸਮਾਨ ਦੀ ਵਿਵਸਥਾ ਕਰਨਾ, ਜਾਂ ਇੱਕ ਪੱਖੀ ਸਿੱਖਿਆ? ਤਾਂ ਦੂਰਵਰਤੀ ਜਿਹੜਾ ਸਿੱਖਿਆ ਤੋਂ ਭਾਵ ਹੁੰਦਾ ਉਹ ਪੱਤਰ ਵਿਹਾਰ ਰਾਹੀਂ ਅਧਿਆਪਨ ਤੋਂ ਹੁੰਦਾ। ਅਧਿਆਪਨ ਯਾਨੀ ਕਿ ਪੜ੍ਹਾਉਣਾ, ਪੱਤਰ ਵਿਹਾਰ ਰਾਹੀਂ ਪੜ੍ਹਾਉਣਾ। ਜਿਵੇਂ ਆਪਾਂ ਡਿਸਟੈਂਸ ਐਜੂਕੇਸ਼ਨ ਹੈ, ਆਪਾਂ ਘਰ ਬੈਠ ਕੇ ਪੜ੍ਹਦੇ ਹਾਂਗੇ, ਆਪਾਂ ਨੂੰ ਜਿੱਥੇ ਆਪਾਂ ਐਡਮਿਸ਼ਨ ਕਰਵਾਈ ਹੁੰਦੀ ਹੈ ਨੋਟਿਸ ਵਗੈਰਾ ਘਰ ਆਉਂਦੇ ਨੇਗੇ, ਤਾਂ ਇਹ ਪੱਤਰ ਵਿਹਾਰ ਹੋ ਗਿਆ। ਪੱਤਰ ਵਿਹਾਰ ਰਾਹੀਂ ਪੜ੍ਹਾਉਣਾ ਜਾਂ ਪੜ੍ਹਨਾ, ਤਾਂ ਇਹ ਦੂਰਵਰਤੀ ਸਿੱਖਿਆ ਦਾ ਅਰਥ ਹੈ, ਡਿਸਟੈਂਸ ਐਜੂਕੇਸ਼ਨ ਦਾ ਮੀਨਿੰਗ ਹੈ। ਤਾਂ ਆਪਸ਼ਨ ਆੜਾ ਜਿਹੜਾ ਸਾਡਾ ਰਾਈਟ ਆਂਸਰ ਆਏਗਾ। ਸੋ ਕਈ ਇਹਦੇ ਵਿੱਚ ਟਿੱਕ ਊੜਾ ਲਗਾ ਸਕਦੇ ਹੈ, ਦੂਰਵਰਤੀ ਸਿੱਖਿਆ ਦੂਰੀ ਤੋਂ ਪੜ੍ਹਾਉਣਾ, ਸੋ ਤੁੱਕਾ ਨਹੀਂ ਲਾਉਣਾ ਇਹਦੇ ਵਿੱਚ। ਸੋ ਅਰਥ ਤਾਂ ਇਹ ਮਿਲਦਾ, ਜਿਹਨੂੰ ਇਹ ਕੁਐਸਚਨ ਆਉਂਦਾ ਨਹੀਂ ਹੋਏਗਾ ਤਾਂ ਉਹ ਜ਼ਰੂਰ ਆਪਣੇ ਅੰਦਾਜ਼ੇ ਨਾਲ ਲਾਏਗਾ ਵੀ ਦੂਰਵਰਤੀ ਸਿੱਖਿਆ ਦੂਰੀ ਤੋਂ ਪੜ੍ਹਾਉਣਾ। ਸੋ ਇਹਦਾ ਨਹੀਂ ਦੂਰਵਰਤੀ ਸਿੱਖਿਆ ਕਿ ਪੱਤਰ ਵਿਹਾਰ ਰਾਹੀਂ ਪੜ੍ਹਨਾ। ਅਗਲਾ ਪ੍ਰਸ਼ਨ ਹੈ, ਦੂਰਵਰਤੀ ਸਿੱਖਿਆ ਬਾਰੇ ਹੇਠ ਲਿਖਿਆ ਵਿੱਚੋਂ ਕਿਹੜਾ ਠੀਕ ਨਹੀਂ ਹੈ, ਕਿਹੜਾ ਕਥਨ ਹੈ ਜਿਹੜਾ ਇਹਦੇ ਵਿੱਚ ਠੀਕ ਨਹੀਂ ਬਣਦਾ? ਆਹਮਣੇ ਸਾਹਮਣੇ ਦੀ ਸੰਬੰਧਤਾ, ਪ੍ਰਮਾਣ ਪੱਤਰ ਦੀ ਵਿਵਸਥਾ, ਪਰਸਪਰ ਕਾਰਜਕ੍ਰਮ ਦਾ ਹੋਣਾ ਜਾਂ ਪ੍ਰੀਖਿਆਵਾਂ ਦਾ ਹੋਣਾ? ਤਾਂ ਦੂਰਵਰਤੀ ਸਿੱਖਿਆ ਇਨ ਡਿਸਟੈਂਸ ਐਜੂਕੇਸ਼ਨ ਵਿੱਚ ਵਨ ਆਫ ਦਾ ਫੋਲੋਇੰਗ ਇਜ਼ ਨੋਟ ਕਰੈਕਟ। ਤਾਂ ਜਿਹੜਾ ਇਹਦਾ ਆਂਸਰ ਬਣੇਗਾ ਉਹ ਆਹਮਣੇ ਸਾਹਮਣੇ ਦੀ ਸੰਬੰਧਤਾ ਆਏਗਾ। ਕਿਉਂ ਆਏਗਾ? ਕਿਉਂਕਿ ਦੂਰਵਰਤੀ ਜਿਹੜੀ ਸਿੱਖਿਆ ਹੁੰਦੀ ਹੈ ਉਹ ਪੱਤਰ ਵਿਹਾਰ ਰਾਹੀਂ ਅਧਿਆਪਨ ਹੁੰਦਾ, ਜਿਹਦੇ ਵਿੱਚ ਅਧਿਆਪਕ ਜਾਂ ਸਟੂਡੈਂਟ ਆਹਮਣ ਸਾਹਮਣੇ ਨਹੀਂ ਹੁੰਦੇ। ਦੂਰਵਰਤੀ ਸਿੱਖਿਆ ਜਿਹੜੀ ਹੁੰਦੀ ਹੈ ਉਹ ਪੱਤਰ ਵਿਹਾਰ ਰਾਹੀਂ ਸਿੱਖਿਆ ਹੁੰਦੀ ਹੈ, ਪੜ੍ਹਾਉਣਾ ਹੁੰਦੀ ਹੈ। ਅਤੇ ਜਿਹੜਾ ਕਥਨ ਇਹਦੇ ਵਿੱਚ ਹੈ ਉਹ ਇਹ ਪੁੱਛਿਆ ਕਿ ਕਿਹੜਾ ਕਥਨ ਇਹਦੇ ਵਿੱਚ ਠੀਕ ਨਹੀਂ ਹੈ। ਤਾਂ ਆਹਮਣੇ ਸਾਹਮਣੇ ਦੀ ਸੰਬੰਧਤਾ, ਕਿਉਂਕਿ ਇਹਦੇ ਵਿੱਚ ਆਹਮਣੇ ਸਾਹਮਣੇ ਦੀ ਸੰਬੰਧਤਾ ਨਹੀਂ ਹੋਏਗੀ, ਪੜ੍ਹਾਈ ਹੈ ਜਿਹੜੀ ਪੱਤਰ ਵਿਹਾਰ ਰਾਹੀਂ ਹੋਏਗੀ, ਤਾਂ ਇਹ ਕਥਨ ਹੈ ਜਿਹੜਾ ਠੀਕ ਨਹੀਂ ਹੈ, ਆਪਸ਼ਨ ਊੜਾ। ਤਾਂ ਪ੍ਰੀਖਿਆਵਾਂ ਇਹਦੇ ਵਿੱਚ ਪੁੱਛਿਆ ਗਿਆ, ਪ੍ਰੀਖਿਆਵਾਂ ਇਹ ਤਾਂ ਹੋਣਗੀਆਂ। ਪ੍ਰਮਾਣ ਪੱਤਰ ਦੀ ਵਿਵਸਥਾ, ਪ੍ਰਮਾਣ ਪੱਤਰ ਵੀ ਤੁਹਾਨੂੰ ਦਿੱਤਾ ਜਾਏਗਾ, ਕਾਰਜਕ੍ਰਮ ਵੀ ਹੋਏਗਾ, ਇਹ ਸਾਰੀ ਚੀਜ਼ਾਂ ਤਾਂ ਹੋਣਗੀਆਂ। ਇਹ ਕਥਨ ਦੇ ਜਿਹੜੇ ਠੀਕ ਨੇ ਦੂਰਵਰਤੀ ਸਿੱਖਿਆ ਨਾਲ ਸੰਬੰਧਿਤ, ਪਰ ਜਿਹੜਾ ਆਹਮਣੇ ਸਾਹਮਣੇ ਦੀ ਸੰਬੰਧਤਾ ਹੈ ਇਹ ਕਥਨ ਠੀਕ ਨਹੀਂ ਹੈ। ਦੂਰਵਰਤੀ ਸਿੱਖਿਆ ਵਿੱਚ ਆਹਮਣੇ ਸਾਹਮਣੇ ਦੀ ਸੰਬੰਧਾਂ ਦੀ ਕੋਈ ਗੱਲਬਾਤ ਹੈ ਜਿਹੜੀ ਨਹੀਂ ਹੁੰਦੀ। ਤਾਂ ਆਪਸ਼ਨ ਊੜਾ ਜਿਹੜਾ ਸਾਡਾ ਰਾਈਟ ਆਂਸਰ ਆਏਗਾ। ਅੱਗੇ ਦੂਰਵਰਤੀ ਸਿੱਖਿਆ ਦਾ ਜਿਹੜਾ ਢੰਗ ਪੁੱਛਿਆ ਗਿਆ, ਦੂਰਵਰਤੀ ਸਿੱਖਿਆ ਦਾ ਢੰਗ ਕੀ ਹੁੰਦਾ? ਡਿਸਟੈਂਸ ਐਜੂਕੇਸ਼ਨ ਇਜ਼ ਮੋਡ ਆਫ
ਇਹਦਾ ਢੰਗ ਕੀ ਹੈ। ਅਨਿਯਮਤ ਸਿੱਖਿਆ, ਰਸਮੀ ਸਿੱਖਿਆ, ਗੈਰ ਰਸਮੀ ਸਿੱਖਿਆ ਜਾਂ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ। ਜਿਹੜੀ ਦੂਰਵਰਤੀ ਸਿੱਖਿਆ ਦਾ ਢੰਗ ਹੈ ਉਹ ਗੈਰ ਰਸਮੀ ਸਿੱਖਿਆ ਦਾ ਢੰਗ ਹੈ ਜਿਹੜਾ ਹੁੰਦਾ। ਆਪਸ਼ਨ ਈ ਡੀ, ਨੋਨ ਫੋਰਮਲ ਐਜੂਕੇਸ਼ਨ। ਡਿਸਟੈਂਸ ਐਜੂਕੇਸ਼ਨ ਇਜ਼ ਮੋਡ ਆਫ ਨੋਨ ਫੋਰਮਲ ਐਜੂਕੇਸ਼ਨ। ਦੂਰਵਰਤੀ ਸਿੱਖਿਆ ਦਾ ਢੰਗ ਹੈ ਜਿਹੜੀ ਉਹ ਗੈਰ ਰਸਮੀ ਸਿੱਖਿਆ। ਤਾਂ ਆਪਸ਼ਨ ਈ ਡੀ, ਆਪਸ਼ਨ ਸੀ ਜਾਂ ਆਪਸ਼ਨ 3 ਜੋ ਵੀ ਤੁਹਾਨੂੰ ਐਗਜ਼ਾਮ ਦੇ ਵਿੱਚ ਮਿਲੇਗੀ ਇਹਦਾ ਰਾਈਟ ਆਨਸਰ ਹੈ ਜਿਹੜਾ ਆਏਗਾ। ਸੋ ਗੈਰ ਰਸਮੀ ਅਤੇ ਰਸਮੀ ਸਿੱਖਿਆ ਇਹਦੇ ਨਾਲ ਸੰਬੰਧਿਤ ਕਾਫੀ ਸਾਰੇ ਕੁਐਸਚਨ ਬਣਦੇ ਆ। ਸੋ ਆਪਾਂ ਕੱਲ੍ਹ ਵਾਲੇ ਭਾਗ ਦੇ ਵਿੱਚ ਵੀ ਇਹਦੇ ਨਾਲ ਕੁਐਸਚਨ ਕਰੇ ਸੀ, ਅੱਜ ਵਾਲੇ ਭਾਗ ਦੇ ਵਿੱਚ ਵਿੱਚੋਂ ਡੀਪਲੀ ਕੁਐਸਚਨ 'ਚੋਂ ਕੁਐਸਚਨ ਨਿਕਲ ਕੇ ਸਾਹਮਣੇ ਆਉਂਦਾ। ਤਾਂ ਅਗਲਾ ਪ੍ਰਸ਼ਨ ਹੈ, ਇੱਕ ਅਧਿਆਪਕ ਦੇ ਤੌਰ 'ਤੇ ਤੁਸੀਂ ਅਧਿਆਪਨ ਦਾ ਕਿਹੜਾ ਢੰਗ ਅਪਣਾਉਣ ਦੀ ਤਰਜੀਹ ਹੈ ਜਿਹੜੀ ਦਿਓਗੇ। ਵਧੀਆ ਅਧਿਆਪਨ ਦਾ ਢੰਗ ਆਪਾਂ ਕਹਿ ਸਕਦੇ ਹਾਂ। ਮੰਨ ਲਓ ਤੁਸੀਂ ਇੱਕ ਅਧਿਆਪਕ ਹੋ ਤਾਂ ਪੜ੍ਹਾਉਣ ਦਾ ਢੰਗ ਕਿਹੜਾ ਤੁਸੀਂ ਅਪਣਾਓਗੇ, ਕਿਹੜੇ ਢੰਗ ਨੂੰ ਤੁਸੀਂ ਵਧੀਆ ਤਰਜੀਹ ਹੈ ਜਿਹੜੀ ਦਿਓਗੇ। ਐਜ ਏ ਟੀਚਰ ਵਿੱਚ ਮੈਥਡ ਆਫ ਟੀਚਿੰਗ ਵਿਲ ਯੂ ਪ੍ਰੈਫਰ ਟੂ ਅਡੋਪਟ। ਲੈਕਚਰ, ਪ੍ਰਦਰਸ਼ਨ, ਪ੍ਰਸ਼ਨ ਉੱਤਰ ਪ੍ਰਣਾਲੀ ਜਾਂ ਪ੍ਰੋਜੈਕਟ ਦਾ ਤਰੀਕਾ। ਤਾਂ ਇੱਕ ਅਧਿਆਪਕ ਦੇ ਤੌਰ 'ਤੇ ਅਧਿਆਪਨ ਦਾ ਜਿਹੜਾ ਢੰਗ ਦੇਣ ਨੂੰ ਇੱਕ ਅਧਿਆਪਕ ਤਰਜੀਹ ਦਿੰਦਾ ਉਹ ਹੁੰਦਾ ਜੀ ਪ੍ਰੋਜੈਕਟ ਦਾ ਤਰੀਕਾ। ਪ੍ਰੋਜੈਕਟ 'ਚ ਕੀ ਹੁੰਦਾ, ਦੇਖਦੇ ਵੀ ਹੈ ਸੁਣਦੇ ਵੀ ਹੈ, ਆਡੀਓ ਵਿਜ਼ੂਅਲ ਸਾਧਨ ਆਪਾਂ ਕਹਿ ਸਕਦੇ ਹਾਂ। ਸੋ ਦੇਖ ਕੇ ਸੁਣ ਕੇ ਜਿਹੜੇ ਵਿਦਿਆਰਥੀ ਹੈ ਉਹ ਜ਼ਿਆਦਾ ਸਿੱਖਦੇ ਨੇਗੇ। ਤਾਂ ਅਧਿਆਪਨ ਦਾ ਵਧੀਆ ਢੰਗ ਹੈ ਜਿਹੜਾ ਪ੍ਰੋਜੈਕਟ ਮੈਥਡ, ਪ੍ਰੋਜੈਕਟ ਦਾ ਤਰੀਕਾ ਜਿਹੜਾ ਮੰਨਿਆ ਜਾਂਦਾ ਹੈ ਇੱਕ ਵਧੀਆ ਪੜ੍ਹਾਉਣ ਦਾ ਢੰਗ। ਤਾਂ ਆਪਸ਼ਨ ਸੱਸਾ ਜਿਹੜਾ ਸਾਡਾ ਰਾਈਟ ਆਨਸਰ ਆਏਗਾ। ਅਗਲਾ ਪ੍ਰਸ਼ਨ ਹੈ, ਵਿਦਿਆਰਥੀਆਂ ਨੂੰ ਕਲਾਸ ਦੇ ਵਿੱਚ ਕਿਰਿਆਸ਼ੀਲ ਅਤੇ ਸੁਚੇਤ ਕੀ ਕਰਦਾ। ਵਟ ਮੇਕਸ ਦਾ ਸਟੂਡੈਂਟਸ ਐਕਟਿਵ ਐਂਡ ਅਟੈਂਟਿਵ ਇਨ ਦਾ ਕਲਾਸ। ਪ੍ਰਭਾਵਸ਼ਾਲੀ ਲੈਕਚਰ, ਪੇਸ਼ਕਾਰੀ ਦੇ ਵਿੱਚ ਭਿੰਨਤਾ, ਉਦਾਹਰਣਾਂ ਦੇਣਾ ਜਾਂ ਰੰਗਦਾਰ ਰੇਖਾ ਚਿੱਤਰ। ਤਾਂ ਵਿਦਿਆਰਥੀਆਂ ਨੂੰ ਕਲਾਸ ਦੇ ਵਿੱਚ ਕਿਰਿਆਸ਼ੀਲ, ਐਕਟਿਵ ਜਿਹਨੂੰ ਕਿਹਾ ਜਾਂਦਾ ਹੈ, ਅਤੇ ਸੁਚੇਤ ਜਿਹੜਾ ਕਰਦਾ ਉਹ ਆਏਗਾ ਜੀ ਆਪਸ਼ਨ ਆੜਾ, ਪੇਸ਼ਕਾਰੀ ਦੇ ਵਿੱਚ ਭਿੰਨਤਾ। ਜੋ ਤੁਸੀਂ ਪੇਸ਼ ਕਰ ਰਹੇ ਹੋ ਤਾਂ ਉਹਦੇ ਵਿੱਚ ਭਿੰਨਤਾ ਹੋਣੀ ਜ਼ਰੂਰੀ ਹੈ। ਇਹ ਨਾ ਹੋਵੇ ਤੁਹਾਡਾ ਜਿਹੜਾ ਮਟੀਰੀਅਲ ਹੈ ਉਹ ਇੱਕੋ ਜਿਹੀ ਹੋਵੇ, ਵਿਦਿਆਰਥੀ ਨੇ ਜਿਹੜੇ ਉਹਦੇ ਵਿੱਚ ਕਨਫਿਊਜ਼ ਹੋਣ। ਸੋ ਪੇਸ਼ਕਾਰੀ ਦੇ ਵਿੱਚ ਤੁਹਾਡੀ ਭਿੰਨਤਾ ਜਿਹੜੀ ਹੋਣੀ ਚਾਹੀਦੀ ਹੈ। ਖਾਸ ਕਰ ਆਪਾਂ ਉਦਾਹਰਣ ਲੈ ਸਕਦੇ ਹਾਂ ਬੋਡੀ ਲੈਂਗੁਏਜ ਦੀ, ਜਿਵੇਂ ਇੱਕ ਟੀਚਰ ਹੈ ਪੜ੍ਹਾਉਂਦਾ ਹੈ ਤਾਂ ਉਹਦੀ ਬੋਡੀ ਲੈਂਗੁਏਜ ਪੜ੍ਹਾਉਣ ਟਾਈਮ ਬਹੁਤ ਮੈਟਰ ਕਰਦੀ ਹੈ, ਬੋਡੀ ਲੈਂਗੁਏਜ ਦਾ ਹੋਣਾ ਜ਼ਰੂਰੀ ਹੈ। ਸੋ ਇਹ ਨਾ ਹੋਵੇ ਕਿ ਲੈਕਚਰ ਸਟੈਂਡ 'ਤੇ ਅਧਿਆਪਕ ਖੜ੍ਹਾ ਹੈ, ਸਟੇਟ ਖੜ੍ਹਾ ਹੈ ਅਤੇ ਜੋ ਉਹ ਯਾਦ ਕਰਕੇ ਆਇਆ ਬੱਚਿਆਂ ਨੂੰ ਪੜ੍ਹਾ ਰਿਹਾ। ਸੋ ਇਸ ਤਰ੍ਹਾਂ ਨਹੀਂ। ਸੋ ਪੇਸ਼ਕਾਰੀ ਦੇ ਵਿੱਚ ਭਿੰਨਤਾ ਤੋਂ ਭਾਵ ਇਹ ਹੁੰਦਾ ਕਿ ਟੀਚਰ ਦੀ ਬੋਡਿੰਗ ਲੈਂਗੁਏਜ ਜਿਹੜੀ ਹੈ ਉਹ ਚੰਗੀ ਤਰ੍ਹਾਂ ਹੈ ਜਾਂ ਨਹੀਂ, ਇਹ ਉਦਾਹਰਣ ਆਪਾਂ ਮੰਨ ਸਕਦੇ ਹਾਂ। ਬ੍ਰੈਟੀਨ ਦਾ ਪ੍ਰੈਜੀਡੇਸ਼ਨ, ਪੇਸ਼ਕਾਰੀ ਦੇ ਵਿੱਚ ਭਿੰਨਤਾ। ਤਾਂ ਆਪਸ਼ਨ ਆੜਾ ਇਹਦੇ ਵਿੱਚ ਆਪਣਾ ਰਾਈਟ ਆਨਸਰ ਹੈ ਜਿਹੜਾ ਆਵੇਗਾ। ਤਾਂ ਅਗਲਾ ਪ੍ਰਸ਼ਨ ਹੈ, ਕਲਾਸ ਦੇ ਵਿੱਚ ਪਾਠ ਪੜ੍ਹਾਉਣ ਤੋਂ ਬਾਅਦ ਪੁੱਛੇ ਗਏ ਸਵਾਲ ਦਾ ਸਹੀ ਉੱਤਰ ਕੋਈ ਵੀ ਹੈ ਜਿਹੜਾ ਵਿਦਿਆਰਥੀ ਨਹੀਂ ਦਿੰਦਾ, ਤਾਂ ਇਸ 'ਤੇ ਤੁਹਾਡੀ ਪ੍ਰਤੀਕਿਰਿਆ ਕੀ ਹੋਵੇਗੀ। ਨੋਬਡੀ ਇਨ ਦਾ ਕਲਾਸ ਰਿਸਪੋਂਡਸ ਕਰੈਕਟਲੀ ਟੂ ਦਾ ਕੁਐਸਚਨਸ ਆਸਕਡ ਆਫਟਰ ਟੀਚਿੰਗ ਏ ਲੈਸਨ, ਹਾਓ ਵਿਲ ਯੂ ਰਿਸਪੋਂਡ। ਅਗਰ ਤੁਸੀਂ ਕਲਾਸ ਦੇ ਵਿੱਚ ਪਾਠ ਪੜ੍ਹਾਉਂਦੇ ਹੋ ਤਾਂ ਇਸ ਤੋਂ ਬਾਅਦ ਤੁਸੀਂ ਸਵਾਲ ਪੁੱਛਦੇ ਹੋ ਤਾਂ ਕੋਈ ਵੀ ਵਿਦਿਆਰਥੀ ਸਹੀ ਉੱਤਰ ਨਹੀਂ ਦਿੰਦਾ, ਤਾਂ ਤੁਸੀਂ ਇਸ 'ਤੇ ਕੀ ਕਰੋਗੇ, ਤੁਹਾਡੀ ਪ੍ਰਤੀਕਿਰਿਆ ਕੀ ਹੋਏਗੀ ਜਾਂ ਤੁਹਾਡਾ ਅਗਲਾ ਸਟੈਪ ਹੈ ਜਿਹੜਾ ਕੀ ਹੋਏਗਾ। ਸਾਰੀ ਕਲਾਸ 'ਤੇ ਜਿਹੜਾ ਤੁਸੀਂ ਚਲਾਓਗੇ, ਨਜ਼ਰ ਅੰਦਾਜ਼ ਕਰੋਗੇ, ਯਾਦ ਕਰਨ ਲਈ ਕਹੋਗੇ ਜਾਂ ਅਧਿਆਪਨ ਦੇ ਢੰਗ 'ਤੇ ਪੁਨਰ ਵਿਚਾਰ ਕਰਕੇ ਇਸ ਦੀ ਦੁਬਾਰਾ ਵਿਆਖਿਆ ਜਿਹੜੀ ਕਰੋਗੇ। ਤਾਂ ਕਿਹੜਾ ਮੈਥਡ ਆ ਜਿਹੜਾ ਤੁਸੀਂ ਅਪਣਾਓਗੇ, ਤੁਹਾਡੀ ਜਿਹੜੀ ਪ੍ਰਤੀਕਿਰਿਆ, ਤੁਹਾਡਾ ਰਿਸਪੋਂਡ ਆ ਜਿਹੜਾ ਕੀ ਹੋਏਗਾ। ਤਾਂ ਇਹਦਾ ਜਿਹੜਾ ਆਪਣਾ ਆਨਸਰ ਬਣੇਗਾ ਉਹ ਆਪਸ਼ਨ ਸੱਸਾ ਬਣੇਗਾ। ਤਾਂ ਇਹਦੇ ਵਿੱਚ ਇੱਕ ਅਧਿਆਪਕਾਂ ਦੇ ਨਾਂ 'ਤੇ ਜਿਹੜੀ ਤੁਹਾਡੀ ਪ੍ਰਤੀਕਿਰਿਆ ਹੋਏਗੀ, ਅਧਿਆਪਨ ਦਾ ਜਿਹੜਾ ਢੰਗ ਹੈ ਯਾਨੀ ਕਿ ਪੜ੍ਹਾਉਣ ਦਾ ਢੰਗ ਹੈ, ਤਾਂ ਉਸ 'ਤੇ ਤੁਸੀਂ ਪੁਨਰ ਵਿਚਾਰ ਕਰੋਗੇ ਅਤੇ ਦੁਬਾਰਾ ਜੋ ਤੁਸੀਂ ਪੜ੍ਹਾਇਆ ਹੈ ਉਸ ਦੀ ਵਿਆਖਿਆ ਜਿਹੜੀ ਕਰੋਗੇ। ਆਪਸ਼ਨ 4, ਨਾ ਕਿ ਸਾਰੀ ਕਲਾਸ 'ਤੇ ਚਲਾਓਗੇ, ਨਾ ਹੀ ਨਜ਼ਰ ਅੰਦਾਜ਼ ਕਰੋਗੇ, ਨਾ ਹੀ ਉਹਨਾਂ ਨੂੰ ਯਾਦ ਕਰਨ ਲਈ ਕਹੋਗੇ। ਤਾਂ ਇਹ ਤਿੰਨੋਂ ਕਥਨ ਇਹਦੇ ਵਿੱਚ ਢੁੱਕਵੇਂ ਨਹੀਂ ਹੈਗੇ, ਇਹ ਕੋਈ ਵੀ ਪ੍ਰਤੀਕਿਰਿਆ ਅਧਿਆਪਕ ਦੀ ਨਹੀਂ ਹੋ ਸਕਦੀ। ਸੋ ਅਧਿਆਪਕ ਦੀ ਪ੍ਰਤੀਕਿਰਿਆ ਜਿਹੜੀ ਹੋਵੇਗੀ, ਅਧਿਆਪਨ ਦਾ ਜੋ ਢੰਗ ਹੈ, ਪੜ੍ਹਾਉਣ ਦਾ ਢੰਗ ਹੈ,
उस पर पुनर विचार करके दोबारा जो तुसी क्लास के पढ़ाना है उसकी व्याख्या जिहड़ी करोगे। रिव्यू द मैथड ऑफ टीचिंग एंड एक्सप्लेन अगेन, तो ऑप्शन जिहड़ा अपना सस्ता साडा राइट आंसर है जिहड़ा आएगा। अगला प्रश्न है इसे नाल मिलता जुलता है, अपनी क्लास के हौली सीखने वाले नाल तुसी किस तरह विहार करोगे। अगर तुहाडी क्लास के बच्चा है वह हौली सीखता है, दूजे तरह फास्ट नहीं सीखता, तो तुहाडा विहार उस प्रति किस तरह का जिहड़ा होगा। जिहनू आपां स्लो लर्नर कहने हैंगे, हाउ विल यू डील विद ए स्लो लर्नर इन यूअर क्लास। उसनू नज़रअंदाज है जिहड़ा तुसी करोगे, जां उसनू वधेरे होमवर्क दोगे, जां उसनू मारोगे, जां उस नाल मनोविज्ञानक रूप दे विच जिहड़ा विहार करोगे। तो अगर कोई बच्चा है स्लो लर्नर है तुहाडी क्लास दे विच, तो इहदे विच जिहड़ा अपना आंसर बनेगा उस नाल मनोविज्ञानक रूप दे विच विहार है जिहड़ा एक अध्यापक करेगा। तुसी मान लो तुहाडे ते है, अगर अपनी क्लास दे विच हौली सीखने वाले नाल तुसी किस तरह का विहार करोगे, इत्थे अपने आप तुसी टीचर मन के इहदा जिहड़ा आंसर है जिहड़ा देना। अपने ते कोई भी क्वेश्चन तुहानू एग्जाम दे विच आउंदा इस तरह का, तो तुसी उस टाइम यह मान लियो कि तुसी एज ए टीचर हो, तुसी टीचर हो, क्लास दे विचों बच्चा हौली सीखता, किस तरह तुसी उस नाल बिहेव करोगे, तो मनोविज्ञानक रूप दे विच उहदे नाल जिहड़ा विहार तुसी करोगे। तो ऑप्शन सस्सा, ऑप्शन सार, ऑप्शन चार, ऑप्शन डी जिहड़ा अपना राइट आंसर आएगा। ट्रीटिंग हिम साइकोलॉजिकली, इहदा अंग्रेजी दे विच अनुवाद है, ऑप्शन सस्सा जिहड़ा साडा राइट आंसर बनेगा। अगला प्रश्न बनता है जी, अध्यापन सीखन प्रणाली का सब तो महत्वपूर्ण तत्व है जिहड़ा किहड़ा है। अध्यापन सीखन प्रणाली का सिख्यार्थी, पुस्तक, शरीरक सुविधावान जा पाठक्रम। द मोस्ट इंपोर्टेंट कंपोनेंट ऑफ टीचिंग लर्निंग प्रोसैस, अध्यापन सीखन प्रणाली का सब तो महत्वपूर्ण तत्व। तो यह आंसर तुम्हें पता लग गया होगा, मिलदिया जुलदिया ऑप्शन ने वैसे। तो सिख्यार्थी ऑप्शन उड़ा, लर्नर जिन्होंने इंग्लिश के कहा जाता है, अध्यापन सीखन प्रणाली के सब तो महत्वपूर्ण जिहड़ा तत्व है। सो इस तों बाद पुस्तक भी आउणगियां, शरीरक सुविधावान भी आउणगियां, पाठक्रम भी आएगा। सो ये भी ये ऐड ने, पर सब तो महत्वपूर्ण तत्व पूछा गया वो सिख्यार्थी आएगा, लर्नर। अगर हेठ लिखे किहड़े तत्व ने, तत्व इहदे विच सारी आ जाणगे। अगर क्वेश्चन चेंज हुंदा है, सिख्यार्थी आ गया, पुस्तक आ गई, शरीरक सुविधावान आ गई, पाठक्रम आ गया, बुक्स, सिलेबस, फिजिकल आ गया, ये सिख्यार्थी नाल तिने चीज़ां ने जिहड़ियां जुड़िया हुई ने। सो इत्थे महत्वपूर्ण तत्व पूछा गया, तो यह जरूर ध्यान दे विच रखियो। तो ऑप्शन उड़ा इहदे विच अपना राइट आंसर है जिहड़ा बनेगा। अगला प्रश्न है, जेकर कोई विद्यार्थी तुहाडे दे कोलों क्लास दे विच प्रश्न पुछदा तां तुसी की करोगे। तुसी पढ़ा रहे हो तो इस दौरान कोई विद्यार्थी तुहाडे तों जिहड़ा प्रश्न पुछदा, तो इस ते तुसी जिहड़ा की करोगे, की रिप्लाई करोगे, जां तुहाडी प्रतिक्रिया जिहड़ी की होएगी। इफ ए स्टूडेंट आस्कस यू क्वेश्चन इन क्लास, यू विल, उसनू क्लास तो बाद जिहड़ा अपने कोल आउण लई कहोगे, जां इह कहि के इह मूर्खतापूर्ण प्रश्न है उसनू निरउत्साहित करोगे, जां उस दे उद्यम की सराहना करोगे अते उत्तर की व्याख्या करोगे, जां किसी होर विद्यार्थी नू उत्तर देण लई कहोगे। तो जिहड़ा इहदा राइट आंसर बनता है वह ऑप्शन ई डी बनेगा। पहला तो तुसी उस दे उद्यम की जिहड़ी सराहना करोगे कि बहुत चंगी गल है तुसी प्रश्न पुछिया, अते फिर जो उन्हें प्रश्न पुछेगा तो उस दे उत्तर की जिहड़ी तुसी व्याख्या करोगे, एप्रीशिएट करोगे, अते फिर जो भी उन्हें क्वेश्चन पुछिया तो एक्सप्लेन जिहड़ा तुसी उह करोगे। तो ऑप्शन ई डी जिहड़ा साडा राइट आंसर आएगा। अगला प्रश्न है, जिहड़ा तुसी अज पढ़ाउणा है उस बारे जिहड़ा काफ़ी विद्यार्थियों नूं वह पहलां तों ही आउंदा है, जिहड़ा कंसैप्ट तुसी अज क्लास दे विच पढ़ाउणा है मान लिओ, तां तुसी इस ते की करोगे। उन्हां वल ध्यान ना दिंदे होए लैक्चर दोगे, उस विशे की समस्या दे के उन्हां नूं वाद विवाद करन लई कहोगे, जां फिर उस पाठ दे विचों प्रीख्या लवोगे, जां उन्हां नूं खेड दे मैदान दे विच
ਲੈ ਜਾਵੋਗੇ। ਅਗਰ ਤੁਸੀਂ ਕਨਸੈਪਟ ਜਿਹੜਾ ਕਲਾਸ ਦੇ ਵਿੱਚ ਪੜਾਉਣਾ ਹੈ ਤਾਂ ਉਹ ਕਨਸੈਪਟ ਬਾਰੇ ਕਾਫੀ ਵਿਦਿਆਰਥੀਆਂ ਨੂੰ ਪਹਿਲਾਂ ਤੋਂ ਹੀ ਜਿਹੜਾ ਪਤਾ ਹੈ, ਪਹਿਲਾਂ ਤੋਂ ਹੀ ਕਨਸੈਪਟ ਆਉਂਦਾ ਹੈ, ਤਾਂ ਇਸ 'ਤੇ ਤੁਹਾਡੀ ਪ੍ਰਤੀਕਿਰਿਆ ਜਿਹੜੀ ਕੀ ਹੋਏਗੀ। ਤਾਂ ਇਹਦਾ ਜਿਹੜਾ ਆਂਸਰ ਬਣੇਗਾ ਆਪਸ਼ਨ ਦੂਸਰਾ ਬਣੇਗਾ। ਤਾਂ ਤੁਹਾਨੂੰ ਭੁੱਲਿਆ ਜਾਂਦੇ ਹਾਂ, ਇਹ ਪੇਜ 2 ਦੇ ਵਿੱਚ ਕਨਵਰਟ ਹੋ ਗਿਆ। ਤਾਂ ਆਪਸ਼ਨ ਆੜਾ ਜਿਹੜਾ ਆਪਣਾ ਰਾਈਟ ਆਂਸਰ ਬਣੇਗਾ। ਉਸੇ ਵਿਸ਼ੇ ਦੀ ਸਮੱਸਿਆ ਦੇ ਕੇ ਜੋ ਵਿਦਿਆਰਥੀ ਨੂੰ ਆਉਂਦਾ ਹੈ ਉਹਨਾਂ ਨੂੰ ਵਾਦ ਵਿਵਾਦ ਕਰਨ ਲਈ ਜਿਹੜਾ ਤੁਸੀਂ ਕਹੋਗੇ ਆਪਸ਼ਨ ਆੜਾ ਸਾਡਾ ਜਿਹੜਾ ਰਾਈਟ ਆਂਸਰ ਆਏਗਾ। ਅਗਲਾ ਪ੍ਰਸ਼ਨ ਹੈ ਜੀ, ਅਧਿਆਪਕਾਂ ਦਾ ਵਿਦਿਆਰਥੀਆਂ ਦੇ ਪ੍ਰਤੀ ਵਰਤਾਓ ਹੈ ਜਿਹੜਾ ਉਹ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ? ਹਮਦਰਦੀ ਭਰਿਆ, ਉਤਸ਼ਾਹਿਤ ਕਰਨ ਵਾਲਾ, ਰੋਬ ਵਾਲਾ, ਕਠੋਰ ਅਤੇ ਸਖਤੀ ਵਾਲਾ, ਕਿਹੜਾ ਜਿਹੜਾ ਤੁਹਾਡਾ ਅਧਿਆਪਕਾਂ ਦਾ ਵਿਦਿਆਰਥੀਆਂ ਦੇ ਪ੍ਰਤੀ ਵਿਵਹਾਰ ਜਿਹੜਾ ਹੋਣਾ ਚਾਹੀਦਾ ਹੈ? ਓਵਰਆਲ ਬਿਹੇਵੀਅਰ ਆਫ ਦਾ ਟੀਚਰ ਟੂਵਾਰਡ ਦਾ ਸਟੂਡੈਂਟਸ ਸ਼ੁੱਡ ਬੀ। ਤਾਂ ਇੱਕ ਅਧਿਆਪਕ ਦਾ ਜਿਹੜਾ ਵਿਦਿਆਰਥੀਆਂ ਪ੍ਰਤੀ ਵਰਤਾਓ ਹੈ ਉਹ ਪੂਰੀ ਤਰ੍ਹਾਂ ਜਿਹੜਾ ਉਤਸ਼ਾਹਿਤ ਕਰਨ ਵਾਲਾ ਹੋਣਾ ਚਾਹੀਦਾ, ਨਾ ਕਿ ਰੋਪ ਵਾਲਾ ਹੋਵੇ, ਨਾ ਹੀ ਹਮਦਰਦੀ ਭਰਿਆ ਹੋਵੇ, ਨਾ ਹੀ ਕਠੋਰ ਅਤੇ ਸਖਤੀ ਵਾਲਾ ਹੋਵੇ। ਤਾਂ ਉਤਸ਼ਾਹਿਤ ਕਰਨ ਵਾਲਾ ਵਤੀਰਾ ਜਿਹੜਾ ਇੱਕ ਅਧਿਆਪਕ ਦਾ ਵਿਦਿਆਰਥੀਆਂ ਦੇ ਪ੍ਰਤੀ ਜਿਹੜਾ ਹੋਣਾ ਚਾਹੀਦਾ। ਆਪਸ਼ਨ ਆੜਾ ਸਾਡਾ ਰਾਈਟ ਆਂਸਰ ਆਏਗਾ। ਅਗਲਾ ਪ੍ਰਸ਼ਨ ਹੈ, ਵਿਦਿਆਰਥੀਆਂ ਦੀ ਸ਼ਕਤੀ ਦਾ ਉਥਾਨ ਕਰਨ ਲਈ ਅਧਿਆਪਕ ਨੂੰ ਕੀ ਕਰਨਾ ਚਾਹੀਦਾ ਕਿ ਵਿਦਿਆਰਥੀਆਂ ਦੀ ਸ਼ਕਤੀ ਜਿਹੜਾ ਉਥਾਨ ਹੋਵੇ, ਉਧਾਰ ਹੋਵੇ, ਯਾਨੀ ਕਿ ਉੱਭਰਨ ਹੋ। ਤਾਂ ਉਹਨਾਂ ਨੂੰ ਫੀਲਡ ਦੇ ਕੰਮ ਦੇ ਵਿੱਚ ਲਗਾਵੇ, ਉਹਨਾਂ ਕੋਲੋਂ ਪ੍ਰੋਜੈਕਟ ਕੰਮ ਕਰਵਾਵੇ, ਉਹਨਾਂ ਨੂੰ ਵਧੇਰੇ ਲੈਬੋਰੇਟਰੀ ਦੇ ਕੰਮ ਦੇਵੇ ਜਾਂ ਉਪਰੋਕਤ ਸਾਰੇ। ਤਾਂ ਵਿਦਿਆਰਥੀ ਦੀ ਸ਼ਕਤੀ ਦਾ ਉਥਾਨ ਕਰਨ ਲਈ ਅਧਿਆਪਕ ਹੈ ਜਿਹੜਾ ਇਹਨਾਂ ਨੂੰ ਇਹ ਸਾਰੇ ਕੰਮ ਦੇਗਾ, ਉਪਰੋਕਤ ਸਾਰੇ ਆਪਣਾ ਆਂਸਰ ਬਣੇਗਾ। ਉਹਨਾਂ ਨੂੰ ਫੀਲਡ ਦੇ ਕੰਮ ਦੇ ਵਿੱਚ ਵੀ ਲਗਾਵੇਗਾ, ਪ੍ਰੋਜੈਕਟ ਦੇ ਕੰਮ ਵੀ ਕਰਵਾਵੇਗਾ ਅਤੇ ਉਹਨਾਂ ਨੂੰ ਜਿਹੜੇ ਵਧੇਰੇ ਕੰਮ ਹੈ ਲੈਬੋਰੇਟਰੀ ਦੇ ਕੰਮ ਹੈ ਜਿਹੜੇ ਉਹ ਵੀ ਦੇਵੇਗਾ। ਸੋ ਇਹ ਤਿੰਨੇ ਕੰਮ ਇਹਦੇ ਵਿੱਚ ਆ ਜਾਣਗੇ, ਉਪਰੋਕਤ ਸਾਰੇ ਹੈ ਜਿਹੜਾ ਆਪਣਾ ਰਾਈਟ ਆਂਸਰ ਹੈ ਜਿਹੜਾ ਬਣੇਗਾ। ਅਗਲਾ ਪ੍ਰਸ਼ਨ ਹੈ, ਜੇਕਰ ਵਿਦਿਆਰਥੀ ਕਲਾਸ ਦੇ ਵਿੱਚ ਕਿਰਿਆਸ਼ੀਲ ਨਹੀਂ ਹੁੰਦੇ ਤਾਂ ਤੁਸੀਂ ਕੀ ਕਰੋਗੇ? ਇਫ ਦਾ ਸਟੂਡੈਂਟਸ ਆਰ ਨੋਟ ਇੰਟਰਸਟਿੰਗ ਇਨ ਦਾ ਕਲਾਸ, ਵੱਟ ਯੂ ਵਿਲ ਡੂ? ਅਧਿਆਪਨ ਦੇ ਸਮਾਨ ਦੀ ਸਮੀਖਿਆ ਕਰੋਗੇ, ਪੜ੍ਹਾਉਣ ਦੇ ਢੰਗ ਹੈ ਜਿਹੜੇ ਉਹ ਬਦਲੋਗੇ, ਵਿਦਿਆਰਥੀਆਂ ਦੀਆਂ ਰੁਚੀਆਂ ਦੇ ਬਾਰੇ ਜਾਂਚ ਕਰੋਗੇ ਜਾਂ ਉਪਰੋਕਤ ਸਾਰੇ ਕੰਮ ਜਿਹੜੇ ਤੁਸੀਂ ਕਰੋਗੇ? ਅਗਰ ਵਿਦਿਆਰਥੀ ਤੁਹਾਡੀ ਕਲਾਸ ਦੇ ਵਿੱਚ ਕਿਰਿਆਸ਼ੀਲ ਹੈ ਜਿਹੜੇ ਨਹੀਂ ਹੈਗੇ, ਇੰਟਰਸਟਿੰਗ ਹੈ ਜਿਹੜੇ ਉਹ ਨਹੀਂ, ਉਹਨਾਂ ਦਾ ਪੜ੍ਹਨ ਦਾ ਇੰਟਰਸਟ ਨਹੀਂ ਹੈ, ਉਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਕਿਰਿਆਸ਼ੀਲ ਕਰੋਗੇ? ਤਾਂ ਇਹਦੇ ਵਿੱਚ ਵੀ ਆਪਣਾ ਜਿਹੜਾ ਆਂਸਰ ਬਣੇਗਾ ਉਪਰੋਕਤ ਸਾਰੇ ਆਏਗਾ, ਜਿਹਦੇ ਵਿੱਚ ਇੱਕ ਅਧਿਆਪਕ ਜਿਹੜੇ ਅਧਿਆਪਨ ਦੇ ਸਮਾਨ ਦੀ ਸਮੀਖਿਆ ਜਿਹੜੀ ਕਰੇਗਾ, ਅਧਿਆਪਨ ਯਾਨੀ ਕਿ ਪੜ੍ਹਾਉਣਾ ਕਿ ਕਿਸ ਤਰ੍ਹਾਂ ਉਹ ਪੜ੍ਹਨਾ ਚਾਹੁੰਦੇ ਨੇ, ਤਾਂ ਇਹ ਸਮੀਖਿਆ ਉਹ ਕਰੇਗਾ ਕਿਸ ਤਰ੍ਹਾਂ ਉਹਦੀ ਰੁਚੀ ਬਣੇਗੀ। ਦੂਸਰਾ, ਪੜ੍ਹਾਉਣ ਦਾ ਢੰਗ ਹੈ ਜਿਹੜਾ ਉਹ ਬਦਲੇਗਾ। ਤੀਜਾ, ਵਿਦਿਆਰਥੀ ਦੀ ਰੁਚੀ ਕੀ ਹੈ ਇਸ ਬਾਰੇ ਜਾਣਨ ਦੀ ਜਿਹੜੀ ਕੋਸ਼ਿਸ਼ ਕਰੇਗਾ। ਤਾਂ ਉਪਰੋਕਤ ਹੈ ਜਿਹੜੇ ਸਾਰੇ ਆਂਸਰ ਜਿਹੜਾ ਆਪਣਾ ਆਏਗਾ, ਆਲ ਦਾ ਅਬਵ ਆਂਸਰ ਆਪਣਾ ਬਣੇਗਾ। ਅਗਲਾ ਪ੍ਰਸ਼ਨ ਹੈ, ਜੇਕਰ ਤੁਸੀਂ ਕਿਸੇ ਵਿਦਿਆਰਥੀ ਦੁਆਰਾ ਪੁੱਛੇ ਗਏ ਪ੍ਰਸ਼ਨ ਦਾ ਉੱਤਰ ਨਹੀਂ ਜਾਣਦੇ ਤਾਂ ਤੁਸੀਂ ਜਿਹੜਾ ਕੀ ਕਰੋਗੇ? ਇਫ ਯੂ ਡੂ ਨੋਟ ਨੋ ਦਾ ਆਂਸਰ ਆਫ ਦਾ ਕੁਐਸਚਨ ਆਸਕਡ ਬਾਏ ਸਟੂਡੈਂਟ, ਯੂ ਵਿਲ? ਉਸਨੂੰ ਡਾਂਟੋਗੇ, ਉਸਨੂੰ ਤਾਨੇ ਦਿਓਗੇ, ਇਹ ਸਵੀਕਾਰ ਕਰੋਗੇ ਕਿ ਤੁਸੀਂ ਉੱਤਰ ਨਹੀਂ ਜਾਣਦੇ, ਜਾਂ ਉੱਤਰ ਦੱਸਣ ਲਈ ਕਿਤਾਬ ਜਾਂ ਮਾਹਿਰਾਂ ਨਾਲ ਹੈ ਜਿਹੜੀ ਸਲਾਹ ਕਰੋਗੇ? ਤਾਂ ਇਹ ਕੁਐਸਚਨ ਕਾਫੀ ਵਾਰ ਰਿਪੀਟ ਹੋਇਆ ਐਗਜ਼ਾਮ ਦੇ ਵਿੱਚ। ਤਾਂ ਇਹਦਾ ਜਿਹੜਾ ਆਪਣਾ ਰਾਈਟ ਆਂਸਰ ਬਣੇਗਾ ਆਪਸ਼ਨ ਸੱਸਾ ਬਣੇਗਾ। ਮਿਲਦਾ ਜੁਲਦਾ ਆਂਸਰ ਹੈ ਜਿਹੜਾ ਉਹ ਈਡੀ ਵੀ ਬਣਦਾ, ਪਰ ਈਡੀ ਨਹੀਂ ਆਏਗਾ, ਸੱਸਾ ਆਏਗਾ। ਉੱਤਰ ਦੱਸਣ ਲਈ ਕਿਤਾਬ ਜਾਂ ਮਾਹਿਰਾਂ ਨਾਲ ਸਲਾਹ ਕਰੋਗੇ। ਸਭ ਤੋਂ ਪਹਿਲਾ ਸਟੈਪ ਕਿਤਾਬ ਦਾ ਹੋਏਗਾ, ਜੋ ਵਿਦਿਆਰਥੀ ਕੁਐਸਚਨ ਪੁੱਛਦਾ ਤਾਂ ਤੁਸੀਂ ਕਿਤਾਬ ਦੇ ਵਿੱਚੋਂ ਲੱਭ ਕੇ ਦਿਓਗੇ। ਅਗਰ ਫਿਰ ਵੀ ਨਹੀਂ ਮਿਲਦਾ ਤਾਂ ਹੋਰ ਤੁਸੀਂ ਮਾਹਿਰਾਂ ਦੇ ਨਾਲ ਸਲਾਹ ਜਿਹੜਾ ਕਰੋਗੇ। ਅਗਰ ਵਿਦਿਆਰਥੀ ਤੁਹਾਨੂੰ ਕੋਈ ਕੁਐਸਚਨ ਹੈ ਜਿਹੜਾ ਪੁੱਛਦਾ, ਕੰਸਲਟ ਬੁੱਕ ਜਾਂ ਐਕਸਪਰਟਸ ਟੂ ਟੈਲ ਦਾ ਆਂਸਰ। ਉੱਤਰ ਦੱਸਣ ਲਈ ਕਿਤਾਬ ਜਾਂ ਮਾਹਿਰਾਂ ਨਾਲ ਤੁਸੀਂ ਸਲਾਹ ਕਰੋਗੇ।
ऑप्शन सस्ता जिहड़ा साडा राइट आंसर है जिहड़ा आएगा। अगला प्रश्न है प्रोजैक्ट काम में उत्साहित करना चाहिए। पूछा गया जो प्रोजैक्ट का काम होंगे कि इसनों उत्साहित करना चाहिए। ऑप्शन पहली है हाँ, ऑप्शन आड़ा ना, यह समा नष्ट करता है, ज नहीं विद्यार्थी अणउचित साधना की वरतों करते हैं, ज हाँ निजी संबंधा जोड़ा सहायता है वो करता है। तो प्रोजैक्ट काम में उत्साहित करना चाहिए या नहीं, तो यह आंसर जोड़ा आएगा हाँ, जैसा जो आंसर आएगा तो प्रोजैक्ट काम में जो उत्साहित करना चाहिए क्योंकि आडियो विजुअल सोर्स होंगे ये विद्यार्थी देखते हैं सुनते हैं इस नाल जो इस मैथड ना जो विद्यार्थी ज़्यादा सीखते हैं। अगला प्रश्न है विद्यार्थियों प्रीख्या लिए तैयार करने का सर्वोच्च ढंग कि द बेस्ट वे टू प्रिपेयर स्टूडेंट्स फॉर एग्जामीनेशन इज़ टू विद्यार्थियों प्रीख्या लिए तैयार करने का सर्वोत्तम ढंग उन्होंने प्राइवेट कोचिंग वास्ते उत्साहित करना नकली प्रीख्यावां शुरू करना उन्होंने विशाल ज्ञान का आधार मुहैया करना या फिर उन्होंने गाइडा ते सहायक किताबां मुहैया करवाना। तो विद्यार्थियों प्रीख्या लिए तैयार करने का जिहड़ा वधिया ढंग है बेस्ट मैथड आपां कह सकते हैं तो वह आएगा उन्होंने विशाल ज्ञान का आधार है जिहड़ा मुहैया करवाना ना कि नकली प्रीख्या करवाउणियां ना कि प्राइवेट कोचिंग वास्ते उत्साहित करना जिद ट्यूशन वगैरह आ गए ना कि उन्होंने गाइडा तो सहायक किताबा मुहैया करवाना तो उन्होंने जोड़ा विशाल ज्ञान का आधार मुहैया करवा पढ़ाने का जोड़ा प्रिपेयर कर सर्वोत्तम ढंग हैगा प्रोवाइड वास्ट नॉलेज बेस विशाल ज्ञान का आधार मुहैया करवा तो बेस्ट मैथड ढंग है जोड़ा आएगा। सो दोस्तों अगले भाग के अगले मोस्ट इंपोर्टेंट क्वेश्चन सी सो कंटिन्यू ये क्लास चलेगी कमेंट वो तो वह कर दिया करो वीडियो नू जरूर अगे शेयर करया करो ता जो ज़्यादा तो ज़्यादा अपने ऑडियंस जी जुड़ सके बाकी तो समझ लग रही है या नहीं सो साडा मैथड किस तरह तुम्हें लगता है तो जरूर कमेंट कर दौ बेझिझक हो के जो असं अपने आप के होर सुधार है जोड़ा कर सकी कंटिन्यू तो इस तरह क्लास है जी प्रोवाइड करते रहेंगे। सो चैनल सबसक्राइब तो बैल आइकोन आते प्रेस जरूर कर लियो तो मिलते हैं जी अगले भाग के अगली नवी सीरीज़ के अगले नवे MCQ प्रश्न उत्तर नाल तक ली धन्यवाद जी।